अस्सलाम वालेकुम सब दोस्तों नू जी आया नू असी इस तो पहले अपने सियालकोट दे सरकंडवी शख्सियात दी सीरीज़ दे विच दो बड़े फ्रीडम फाइटर्स दे बारे च गल कर चुके हाँ, इकबाल शदाई ते जनरल मोहन सिंह। इन्हां दोवां दा अपनी जगह हिंदुस्तान दी आज़ादी लई बड़ा कम है, पर अज असी जिस शख्सियत दे बारे च गल करांगे ओह ते इमामे इंकलाब कहलांदे सन। नाले यह कहना गलत नहीं होएगा कि वह इकबाल शदाई ते चंद्र बोस होर दे भी उस्ताद सन। मौलाना उबैदुल्ला सिंधी होर ने अमलन अंग्रेज़ा के खिलाफ जदोजहद दे विच हिस्सा लिया। आप की हयाती भी है जे जिन किसी द्योमलाई दास्तान दे बहादुर की कहानी है। आप सियालकोट के एक गाँव चेलां वाली दे विच उपल जात दे जट घराने दे विच पैदा होए, पर हर देवमलाई दास्तान दे मरकजी करदार की तरह आप दी हयाती भी अलमीए तो ही शुरू होंदी है। आप दी पैदाइश तो ही दो माह पहले आप दे वालिद साहब का इंतकाल हो जाता है। नाले सिर्फ 2 साल की उम्र दे विच ही आप दे पालनहार आप दे दादा का भी इंतकाल हो जाता है। यही वजह सी कि आप दी वालदा आपनू लैके जिला डीजी खान दे इलाके जामपुर शिफ्ट हो गई। आपदा घराना मजहबन सिख सी, नाले आपदा नाँ बूटा सिंह रख्या गया सी। आपने जामपुर दे विच 1878 दे विच अपनी तलीम दा बकायदा आगाज किया। आप शुरू तो ही तहकीक करन वाले, को फिक्र करन वाले, हर चीज़ का मतलब तलाश करन वाले बंदे सन। आपकी शख्सियत दे विच ही तहकीक को फिक्र शामिल सी। आपने 12 साल की उम्र दे विच एक नौ मुस्लिम उबैदुल्ला मलीर कोटली की किताब तोहफ़तुल हिंद का मुतालिया किया। इस किताब ने आपकी शख्सियत के उत्ते गहरे असरात छिटे। यो किताब सी जिन्हें आपकी हयालात नू तब्दील किया, नाले आपकी शख्सियत नू इस्लाम की तरफ रागिब किया। आपने 16 साल की उम्र के 10वीं का इम्तिहान पास किया। इस तो बाद आपने इस्लाम के बारे मजीद मुतालिया करन तो बाद इस्लाम नू कबूल करन दा फैसला किया। मुसलमान होने तो बाद आपने अपना नाम बूटा सिंह तो उबैदुल्ला रख लिया। उबैदुल्ला किताब तोहफतुल हिंद दे मुसन्निफ दा नाम सी। ऐ ओही किताब सी जिन्हें आपकी तबीयत नू इस्लाम की तरफ रागिब किया सी। इस तो बाद आपने एक बजुर्ग हाफिज मुहम्मद सदीक के हाथे बैत की, जिन्हों ने आपनू अपना मूँह बोला बेटा बना लिया। नाले एना कोलों रूहानी तलीम हासिल की। हाफिज मुहम्मद सदीक का ताल्लुक सिंध तो सी, जिन्हों की निस्बत नाल आपने अपना नाम उबैदुल्ला सिंधी कर लिया। 1898 आप जिला सखर तशरीफ लै गए, जिथे आपका विआह भी होया। नाले आपने हदीसो तफसीर के उत्ते काम किया। हूँ इन्हों की जिंदगी दे विच एक बड़ा जबरदस्त मोड़ आया। आपने दारुल उलूम दियोबंद दे विच एडमिशन ले लिया। इत्थे आप दी मुलाकात शेखुल हिंद महमूदुल हसन दे नाल होई। मौलाना महमूदुल हसन दे नाल आपका ताल्लुक सिर्फ एक उस्तादी ते शगिर्दी दे हद तक नहीं सी, बल्कि आप दी महमूदुल हसन दे नाल एक गहरी दोस्ती बन गई सी। आप दिल्ली दी एक मशहूर यूनिवर्सिटी जामिया मिलिया इस्लामिया दे बानी मैंबरां दे विचों सन। आपने बहुत थोड़ी तनख्वाह दे उत्ते काफ़ी साल इस यूनिवर्सिटी दे विच दरसो तदरीस की हिदमात अंजाम दित्तियां। ऐसी दौरान पहली जंगे अजीम का आगाज हो गया। शेखुल हिंद मौलाना महमूदुल हसन का ख्याल सी कि हिंदुस्तान की आज़ादी लई दूसरे मुल्कां की मदद भी चाहिए होएगी। इसलिए उन्होंने
ਮੌਲਾਨਾ ਉਬੈਦੁੱਲਾ ਸਿੰਧੀ ਨੂੰ ਅਫਗਾਨਿਸਤਾਨ ਜਾਣ ਦਾ ਹੁਕਮ ਦਿੱਤਾ। ਜਦੋਂ ਉਬੈਦੁੱਲਾ ਸਿੰਧੀ ਅਫਗਾਨਿਸਤਾਨ ਪਹੁੰਚੇ ਤੇ ਹਬੀਬੁੱਲਾ ਖਾਨ ਕਾਬੁਲ ਦੇ ਅਮੀਰ ਸਨ। ਕਾਬੁਲ ਦੇ ਵਿੱਚ ਆਪ ਦੀ ਮੁਲਾਕਾਤ ਰਾਜਾ ਮਹਿੰਦਰਾ ਪ੍ਰਤਾਪ ਤੇ ਮੌਲਵੀ ਬਰਕਤ ਅਲੀ ਦੇ ਨਾਲ ਹੋਈ। ਇਹਨਾਂ ਤਿੰਨਾਂ ਨੇ ਮਿਲ ਕੇ ਇੱਥੇ ਕਾਬੁਲ ਦੇ ਵਿੱਚ ਹੀ ਹਿੰਦੁਸਤਾਨ ਦੀ ਇੱਕ ਜਲਾਵਤਨ ਹਕੂਮਤ ਕਾਇਮ ਕੀਤੀ, ਜਿਹਦੇ ਵਿੱਚ ਮੌਲਾਨਾ ਉਬੈਦੁੱਲਾ ਸਿੰਧੀ ਦਾ ਅਹੁਦਾ ਵਜ਼ੀਰੇ ਦਾਖਲਾ ਦਾ ਸੀ। 1916 ਦੇ ਵਿੱਚ ਉਬੈਦੁੱਲਾ ਸਿੰਧੀ ਨੇ ਆਪਣੇ ਉਸਤਾਦ ਸ਼ੇਖੁਲ ਹਿੰਦ ਮੌਲਾਨਾ ਮਹਿਮੂਦੁਲ ਹਸਨ ਦੇ ਨਾਲ ਮਿਲ ਕੇ ਰੇਸ਼ਮੀ ਰੁਮਾਲ ਤਹਿਰੀਕ ਦਾ ਆਗਾਜ਼ ਕੀਤਾ, ਜਿੱਦਾਂ ਕਿ ਮਕਸਦ ਹਿੰਦੁਸਤਾਨ ਦੀ ਆਜ਼ਾਦੀ ਸੀ। ਐਸੇ ਦੌਰਾਨ ਜਰਮਨ ਤੋਂ ਇੱਕ ਵਫਦ ਕਾਬੁਲ ਆਇਆ, ਜਿਹਨੇ ਕਿ ਹਿੰਦੁਸਤਾਨ ਦੀ ਜਲਾਵਤਨ ਹਕੂਮਤ ਦੇ ਨਾਲ ਮੁਲਾਕਾਤ ਕੀਤੀ। ਜਦੋਂ 1918 ਦੇ ਵਿੱਚ ਆਪ ਦੀ ਇਹ ਜਲਾਵਤਨ ਹਕੂਮਤ ਖਤਮ ਹੋਈ ਤੇ ਆਪ ਨੇ ਸੋਵੀਅਤ ਯੂਨੀਅਨ ਦੀ ਕਮਿਊਨਿਸਟ ਹਕੂਮਤ ਦੇ ਮੁਤਾਲੇ ਵਾਸਤੇ ਮਾਸਕੋ ਜਾਣ ਦਾ ਫੈਸਲਾ ਕੀਤਾ। 1922 ਦੇ ਵਿੱਚ ਆਪ ਨੇ ਕਾਬੁਲ ਦੇ ਵਿੱਚ ਕਾਂਗਰਸ ਕਮੇਟੀ ਕਾਇਮ ਕੀਤੀ, ਜੋ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੀ ਬ੍ਰਾਂਚ ਸੀ ਅਤੇ ਆਪ ਇਹਦੇ ਪਹਿਲੇ ਸਦਰ ਸਨ। ਅਤੇ 1922 ਦੇ ਵਿੱਚ ਹੀ ਆਪ ਮਾਸਕੋ ਗਏ, ਜਿੱਥੇ ਆਪ ਨੇ 7 ਮਹੀਨੇ ਕਿਆਮ ਕੀਤਾ। ਮਾਸਕੋ ਦੇ ਵਿੱਚ ਆਪਣੇ ਕਿਆਮ ਦੇ ਦੌਰਾਨ ਆਪ ਨੇ ਕਮਿਊਨਿਸਟ ਨਿਜ਼ਾਮ ਦਾ ਬੜੇ ਡੂੰਘੇ ਤਰੀਕੇ ਨਾਲ ਜਾਇਜ਼ਾ ਲਿਆ। 1923 ਦੇ ਵਿੱਚ ਆਪ ਅੰਕਰਾ ਪਹੁੰਚੇ, ਜਿੱਥੇ ਆਪਨੇ 4 ਮਹੀਨੇ ਕਿਆਮ ਕੀਤਾ। ਇਸ ਦੌਰਾਨ ਆਪਨੇ ਇਸਮਤ ਅਨੋਨੋ ਨਾਲੇ ਰਊਫ ਬੇਗ ਵਗੈਰਾ ਦੇ ਨਾਲ ਮੁਲਾਕਾਤਾਂ ਕੀਤੀਆਂ, ਜਿਸ ਤੋਂ ਬਾਅਦ ਆਪ ਇਸਤੰਬੋਲ ਚਲੇ ਗਏ। ਇਸਤੰਬੋਲ ਦੇ ਵਿੱਚ ਆਪਨੇ 3 ਸਾਲ ਤੱਕ ਕਿਆਮ ਕੀਤਾ। ਇੱਥੇ ਆਪਨੇ ਯੂਰਪ ਦੀ ਤਾਰੀਖ ਦਾ ਤਫਸੀਲੀ ਮੁਤਾਲਿਆ ਕੀਤਾ। ਸੰਨ 1924 ਆਪ ਦੀ ਜ਼ਿੰਦਗੀ ਦਾ ਇੱਕ ਬਹੁਤ ਹੀ ਅਹਿਮ ਸਾਲ ਸੀ, ਜਦੋਂ ਆਪਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਆਇਨ ਦਾ ਇੱਕ ਹਾਕਾ ਪੇਸ਼ ਕੀਤਾ। ਇਸਤੰਬੋਲ ਤੋਂ ਆਪ ਇਟਲੀ ਨਾਲੇ ਸਵਿਟਜ਼ਰਲੈਂਡ ਗਏ, ਜਿੱਥੇ ਆਪ ਦੀ ਮੁਲਾਕਾਤ ਇਕਬਾਲ ਸ਼ਦਾਈ ਦੇ ਨਾਲ ਹੋਈ। 1926 ਦੇ ਵਿੱਚ ਆਪ ਮੱਕਾ ਮੁਕਰਮਾ ਤਸ਼ਰੀਫ ਲੈ ਆਏ, ਜਿੱਥੇ ਆਪਨੇ ਕੌਮੀ ਔਰ ਜਮਹੂਰੀ ਜਦੋਜਹਿਦ ਜਾਰੀ ਰੱਖੀ। ਹਿੰਦੁਸਤਾਨ ਦੀ ਤਮਾਮ ਸਿਆਸੀ ਜਮਾਤਾਂ ਨੇ ਇਸਰਾਰ ਕੀਤਾ ਕਿ ਆਪ ਹਿੰਦੁਸਤਾਨ ਵਾਪਸ ਤਸ਼ਰੀਫ ਲੈ ਆਓ। ਇਹਨਾਂ ਜਮਾਤਾਂ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ, ਜਮਾਇਤ ਉਲਮਾਏ ਹਿੰਦ ਨਾਲੇ ਮੁਸਲਿਮ ਲੀਗ ਸ਼ਾਮਿਲ ਸਨ। 1939 ਦੇ ਵਿੱਚ ਆਪ ਬਹਿਰੀ ਰਾਸਤੇ ਤੋਂ ਕਰਾਚੀ ਤਸ਼ਰੀਫ ਲਿਆਏ, ਜਿੱਥੇ ਸਿੰਧ ਦੇ ਵਜ਼ੀਰ ਆਜ਼ਮ ਅੱਲਾ ਬਖਸ਼ ਸੋਮੋ ਨੇ ਆਪਣੇ ਸਾਥੀਆਂ ਦੇ ਹਮਰਾ ਆਪ ਨੂੰ ਜੀ ਆਇਆ ਨੂੰ ਆਖਿਆ। ਵਾਪਸੀ ਤੋਂ ਬਾਅਦ ਆਪਨੇ ਆਪਣੀ ਕੋਸ਼ਿਸ਼ਾਂ ਨੂੰ ਜਾਰੀ ਰੱਖਿਆ। ਆਪਨੇ ਕੋਲਕੱਤੇ ਦੇ ਵਿੱਚ ਜਮਾਇਤ ਉਲਮਾਏ ਹਿੰਦ ਦੇ ਇੱਕ ਇਜਲਾਸ ਦੀ ਸਦਾਰਤ ਕੀਤੀ, ਜਿੱਥੇ ਆਪਨੇ ਆਪਣਾ ਮਸ਼ਹੂਰ ਤਕਰੀਰ ਕੀਤੀ। ਤੋਂ ਬਾਅਦ ਆਪਨੇ ਸ਼ਾਹ ਵਲੀਉੱਲਾ ਦੇ ਫਲਸਫੇ ਨੂੰ ਸਮਝਾਉਣ ਲਈ ਆਪਣੀ ਜ਼ਿੰਦਗੀ ਨੂੰ ਵਕਫ ਕਰ ਦਿੱਤਾ। ਆਪਨੇ ਕਈ ਸ਼ਹਿਰਾਂ ਦੇ ਵਿੱਚ ਬੈਤੁਲ ਹਿਕਮਤ ਦੇ ਮਰਕਜ਼ ਕਾਇਮ ਕੀਤੇ, ਜਿੱਥੇ ਸ਼ਾਹ ਵਲੀਉੱਲਾ ਦੇ ਫਲਸਫੇ ਨੂੰ ਸਮਝਾਇਆ ਜਾਂਦਾ ਸੀ। ਇਹਨਾਂ ਮਰਕਜ਼ਾਂ ਦੀ ਬ੍ਰਾਂਚਾਂ ਕਈ ਵੱਡੇ ਸ਼ਹਿਰਾਂ ਦੇ ਵਿੱਚ ਫੈਲੀ ਗਈਆਂ ਸਨ, ਜਿਨ੍ਹਾਂ ਵਿੱਚ ਦਿੱਲੀ, ਲਾਹੌਰ ਅਤੇ ਕਰਾਚੀ ਵੀ ਸ਼ਾਮਿਲ ਸਨ। 1944 ਦੇ ਵਿੱਚ ਜਦੋਂ ਆਪ ਸ਼ਦੀਦ ਅਲੀਲ ਹੋਏ ਅਤੇ ਆਪ ਜ਼ਿਲ੍ਹਾ ਰਹੀਮ ਯਾਰ ਖਾਨ ਦੇ ਇਲਾਕੇ ਦੀਨਪੁਰ ਦੇ ਵਿੱਚ ਚਲੇ ਗਏ, ਉੱਥੇ ਹੀ ਆਪ ਦੀ ਵਫਾਤ ਅਤੇ ਤਦਫੀਨ ਹੋਈ। ਅਸੀਂ ਹੁਣ ਆਪ ਦੀ ਜ਼ਿੰਦਗੀ ਦੇ ਅਹਿਮ ਕਾਰਨਾਮਿਆਂ ਦੇ ਉੱਤੇ ਚਾਨਣ ਪਾਉਂਦੇ ਹਾਂ। 1901 ਦੇ ਵਿੱਚ ਗੋਟ ਪੀਰ ਝੰਡੋ ਵਿੱਚ ਦਾਰੁਲ ਅਰਸ਼ਾਦ ਕਾਇਮ ਕੀਤਾ, ਨਾਲੇ ਕਈ ਸਾਲ ਇੱਥੇ ਇਸਲਾਮ ਦੀ ਤਬਲੀਗ ਕਰਦੇ ਰਹੇ। 1909 ਦੇ ਵਿੱਚ ਦਾਰੁਲ ਉਲੂਮ ਦਿਓਬੰਦ ਦੇ ਵਿੱਚ ਤਲਬਾ ਤਨਜ਼ੀਮ ਜਮੀਅਤ ਅਲ ਅਨਸਾਰ ਦੇ ਸਿਲਸਿਲੇ ਵਿੱਚ ਅਹਿਮ ਖਿਦਮਾਤ ਅੰਜਾਮ ਦਿੱਤੀਆਂ।
1912 ਦੇ ਵਿੱਚ ਦਿੱਲੀ ਨਜ਼ਾਰਾ ਮਾਰਫ ਦੇ ਨਾਂ ਤੋਂ ਇੱਕ ਮਦਰਸਾ ਕਾਇਮ ਕੀਤਾ। 1915 ਦੇ ਵਿੱਚ ਕਾਬੁਲ ਦੇ ਵਿੱਚ ਹਿੰਦੁਸਤਾਨ ਦੀ ਇੱਕ ਅਬੂਰੀ ਹਕੂਮਤ ਕਾਇਮ ਕੀਤੀ। 1916 ਦੇ ਵਿੱਚ ਸ਼ੇਖ ਉਲ ਹਿੰਦ ਮਹਿਮੂਦ ਉਲ ਹਸਨ ਦੇ ਨਾਲ ਮਿਲ ਕੇ ਰੇਸ਼ਮੀ ਰੁਮਾਲ ਮੂਵਮੈਂਟ ਚਲਾਈ। ਐਸੀ ਮੂਵਮੈਂਟ ਦੇ ਨਤੀਜੇ ਵਿੱਚ ਸ਼ੇਖ ਉਲ ਹਿੰਦ ਅਤੇ ਉਹਨਾਂ ਦੇ ਸਾਥੀਆਂ ਨੂੰ ਕਾਲੇ ਪਾਣੀ ਦੀ ਸਜ਼ਾ ਵੀ ਹੋਈ, ਜਿਹਦੀ ਵਜ੍ਹਾ ਨਾਲ ਸ਼ੇਖ ਉਲ ਹਿੰਦ ਮਹਿਮੂਦ ਉਲ ਹਸਨ ਨੂੰ ਅਸੀਰੇ ਮਾਲਟਾ ਦੇ ਨਾਂ ਤੋਂ ਵੀ ਯਾਦ ਕੀਤਾ ਜਾਂਦਾ। 1922 ਦੇ ਵਿੱਚ ਕਾਂਗਰਸ ਕਮੇਟੀ ਕਾਬੁਲ ਬਣਾਈ। 1924 ਦੇ ਵਿੱਚ ਤੁਰਕੀ ਤੋਂ ਹਿੰਦੁਸਤਾਨ ਦਾ ਆਇਨ ਛਾਇਆ ਕੀਤਾ। 1922 ਦੇ ਵਿੱਚ ਮੋਸਕੋ ਦਾ ਦੌਰਾ ਕੀਤਾ, ਜਿੱਥੇ ਕਮਿਊਨਿਸਟ ਨਿਜ਼ਾਮ ਦਾ ਜਾਇਜ਼ਾ ਲਿਆ। 1924 ਦੇ ਵਿੱਚ ਆਪ ਮੱਕਾ ਮੁਕਰਮਾ ਤਸ਼ਰੀਫ ਲੈ ਗਏ, ਜਿੱਥੇ ਆਪਨੇ 1939 ਤੱਕ ਕਿਆਮ ਕੀਤਾ। ਆਪਨੇ ਹਿੰਦੁਸਤਾਨ ਦੀ ਆਜ਼ਾਦੀ ਲਈ ਆਪਣੇ ਜ਼ਿੰਦਗੀ ਦੇ 25 ਸਾਲ ਜਲਾਵਤਨ ਜ਼ਿੰਦਗੀ ਗੁਜ਼ਾਰੀ। ਇਕਬਾਲ ਸ਼ਦਾਈ ਅਤੇ ਚੰਦਰ ਬੋਸ ਦੀ ਸ਼ਖਸੀਅਤ ਆਪ ਨੂੰ ਆਪਣਾ ਉਸਤਾਦ ਮੰਨਦੀਆਂ ਸਨ। ਆਪ ਦੀਆਂ ਬਹੁਤ ਸਾਰੀ ਮਸ਼ਹੂਰ ਕਿਤਾਬਾਂ ਨੇ, ਜਿਨ੍ਹਾਂ ਵਿੱਚੋਂ ਕੁਛ ਦੇ ਨਾਂ ਹਤਾਬਾਤੋ ਮਕਾਲਾਤ, ਸ਼ੌਰ ਓ ਆਗਾਹੀ, ਸ਼ਾਹ ਵਲੀਉੱਲਾ ਔਰ ਉਨਕਾ ਫਲਸਫਾ, ਫਿਕਰ ਵਲੀਉੱਲਾ ਕਾ ਤਾਰੀਖੀ ਤਸਲਸਲ, ਕੁਰਾਨੀ ਸ਼ੌਰ ਓ ਇਨਕਲਾਬ, ਕੁਰਾਨ ਕਾ ਮੁਤਾਲਿਆ, ਮਜਮੂਆ ਤਫਾਸੀਰ ਅਮਾਮ ਸਿੰਧੀ, ਸ਼ਾਹ ਵਲੀਉੱਲਾ ਔਰ ਉਨਕੀ ਸਿਆਸੀ ਤਹਿਰੀਕ, ਤਫਸੀਰ ਅਲ ਮਕਾਮ ਮਹਿਮੂਦ ਸ਼ਾਮਿਲ ਨੇ। ਪਰ ਜੋ ਹੈਸੀਅਤ ਉਹਨਾਂ ਦੀ ਜ਼ਾਤੀ ਡਾਇਰੀ ਨੂੰ ਹਾਸਿਲ ਹੈ, ਉਹ ਔਰ ਕਿਸੇ ਕਿਤਾਬ ਨੂੰ ਹਾਸਿਲ ਨਹੀਂ। ਮੌਲਾਨਾ ਉਬੈਦੁੱਲਾ ਸਿੰਧੀ ਨਾਲਿਆਬ ਦੇ ਫਲਸਫਾਏ ਇਨਕਲਾਬ ਦੇ ਉੱਤੇ ਬਹੁਤ ਸਾਰੀ ਕਿਤਾਬਾਂ ਲਿਖੀ ਗਈਆਂ ਨੇ। ਆਪ ਦੀ ਇੰਨੀ ਹਿਦਮਾਤ ਦੀ ਵਜ੍ਹਾ ਨਾਲ ਆਪ ਨੂੰ ਇਮਾਮੇ ਇਨਕਲਾਬ ਵੀ ਆਖਿਆ ਜਾਂਦਾ ਹੈ। ਆਪ ਯਕੀਨਨ ਸਿਆਲਕੋਟ ਦੀ ਇੱਕ ਸਰਕਟਵੀ ਸ਼ਖਸੀਅਤ ਸਨ, ਨਾਲੇ ਸਿਆਲਕੋਟ ਨੂੰ ਆਪ 'ਤੇ ਫਖਰ ਹੈ, ਨਾਲੇ ਆਪ ਦਾ ਨਾਂ ਹਮੇਸ਼ਾ ਸਿਆਲਕੋਟ ਦੀ ਮਾਇਆ ਨਾਜ਼ ਹਸਤੀਆਂ ਦੇ ਵਿੱਚ ਰਹੇਗਾ।